एक सिंगा आ गया दुनिया में तो बाद भी जिंदा रहनी है, मैं तो पहला भी जिंदा सी। कि तुसी जो मर्जी कर लो, आ कर लो, मैं आ भी इकट्ठा करना, आ भी करना, वो नहीं होना भाई। असि जो देखते होंगे कि बहुत ही देर ना बंदे नूं टिकण नहीं देंदे जो कोई बंदा नवे चीज़ की तैयारी करता, जो कोई बंदा नवा कुछ करने की तैयारी करता। हूँ मैं गल्लां मारी जावां, फोन ते कही जावां जी मैं आ कर दूँ, वह कर दूँ, इंटरव्यू च बोली जावां आ कर दांगे जी, सिंगा वह कर दूंगा, पर वो गल नहीं ना बनती। हार्डवर्क जरूरी है, थोड़ी सोच, थोड़ा काम फोकस, थोड़ा माइंड की स्टेबिलिटी एक चीज़ में लैके, दैट्स होर कुछ नहीं। मैं कहां जे मेरे अकाउंट के किसी के अकाउंट जे किसी को माण है, जे किसी को बहुत ज्यादा गलबात है कि यार मेरे को लखा रुपया, मैं तो आया, मैं तो मेरे तो गाने इदा उदा, पर जिदन मरना उदन दसो कितने कख नहीं। तो प्लीज़ वेलकम भाई सिंगा। सत श्रीकाल भाई। सत श्रीकाल जी, और ठीक हो? बस वधिया कृपा जी, तुसीं सुनाओ किदां? ठीक हो? बहुत वधिया। मैं क्या भी ये जिहड़ी जर्नी भाई पता जिहड़ी बंदा बिताउंदा है ना पिछोकड़ वाली पिछे वाली है ना जिथों बंदा उठिया हुंदा, वह आई थिंक जदों वह जिंदगी च कुछ एक्सट्रा एड ऑन कर लवे ना वो आई थिंक पता नहीं हुंदा, सरप्राइज हुंदा आ। तो सिंगे वास्ते ये जिहड़ा अज फिल्म ते मैं बाद च आऊँगा, पहला जिहड़ा डायरेक्शन वाला सरप्राइज सीगा, जिहड़ी जिहड़ी मेहनत सीगी। राइटर तो बंदा गाने लिखने सौखे हुंदे भाई, फिल्मां तुसीं लिख लो ये बहुत औखा काम आ, गाने लिखना भी औखा पर फिल्मां उस तो भी औखियां ने, फिर डायरैक्ट करनी उस तो बाद एक्ट भी करना। मेरे ख्याल तो ये भाई ये जर्नी सिंगे दी मैं जानना चाहना भाई, ये किन्ना क स्वाद आया ये ते? जर्नी बहुत लंबी है, हर चीज़ का कोई भी चीज़ सौखी नहीं है, तुहानू पता ही है लाइफ दे विच, चाहे जदों असी लिरिक्सिस्ट सीगे जां सिंगर सी उदों भी कोई सौखा नहीं सी। हुण सानू ऐ देख के लगता है कि यार हुण कि पता नहीं खरे लिखिया सी किस्मत जां असी इन्नी मेहनत कीती सी, पर नहीं कोई भी चीज़ सौखी नहीं हैगी। सो इहदा इहदे विच इह आ कि जो सरप्राइज़ तुसी कह रहे हो डायरैक्शन दा, डायरैक्ट इसी करके कर रहा मैं क्योंकि मैं पहला मूवीज़ कीतियां ने, मैनू ऐ लगा कि बहुत चीज़ा ने जोड़ियाँ जिहड़ियां कि मैं एज एन डायरैक्टर अपने चो कढ सकदा, चाहे इंडस्ट्री दे विच होर भी डायरैक्टर ने, यार अगर सिंगा तुहाडी मूवी दे विच है उहनू वधिया तरीके नाल दिखाओ, उहदी कैपेबिलिटी की आ, उहदा पोटेंशियल की है, वह की कर सकदा, उहदे ते फोकस करो, ना कि आपां होर चीज़ां ते फोकस करिए। सो मैनू ऐ लग्या कि जिहड़ी खुद दी मूवी मैं लिखूँगा डायरैक्ट करूँगा, जे मैं उहदे च ही 100% ला दूंगा फिर मेरी कैपेबिलिटी मेरिया चीज़ा मैं की कर सकता इंडस्ट्री दे विच वो पता लगनगियां। मैनू ऐ लगता रहिंदा कि मैनू नहीं पता अगे फ्यूचर की होना है की नहीं होना है, किन्नी क असी ग्रोथ करनी आ, मैनू किसी चीज़ का कोई फिक्र भी नहीं है, ना मैनू आइडिया कोई, मैं सीधी गल आवां जिदा मैं पंजाबी इंडस्ट्री एज ए सिंगर आया सीगा, जे मैं लोगों को कही जावां मैं तो भी आह सोचा सी वह सोचा सी, कदे सोच जे तुसीं सोच के पूरी करन लग पे फिर तो रब हो गए ना, कदे भी सोच, हाँ तुहाडी मेहनत बोलेगी, तुहाडा हार्डवर्क बोलेगा, पर होना उही है जो रब ने चाहना। सो मैनू ऐ लग्या कि मैनू उपरों हुक्म होया वाहेगुरू ने कहा कि बई अगला स्टैप चकना है, कुछ प्रूफ करना है, मेहनत करनी है, इंडस्ट्री दे विच कुछ नवा होना चाहिए है, देख लिया सारे प्रोडक्शन हाउस भी देख लिया, हस लिया, नच लिया, ब्याह देख ले लोगों के, मूवियों के सारा कुछ देख लिया, बट हुण मैनू लगता है कि मूवीज़ एक जिहड़ा रीयल सिनेमा है, साढ़े आले दुआले के करैक्टर्स ने साढ़े ऑबजर्व किए हुए रोज़ की जिंदगी देे नाल बहन उठन वाले होर करैक्टर ने उन्होंने आप लैके आईए। सो मेरा मकसद तो यही है बॉस बॉय प्रोडक्शन के इदा के करैक्टर से मूवीज़ करिए, इदा दीज़ा तो हार्डवर्क करिए कि जिन्हों 100 बंदा देखे, 500 देखे, 5 लाख बंदा, 5 करोड़ बंदा देखे, पर हर बंदा यही कहे कि यार दिस इज़ डिफरेंट एंड ये असी कर भाई। असि जो देखते होंगे कि बहुत ही देर ना बंदे नूं टिकण नहीं देंदे जो कोई बंदा नवे चीज़ की तैयारी करता, जो कोई बंदा नवा कुछ करने की तैयारी करता, तो बथेरिया ने भाई स्टैप ले इंडस्ट्री कुछ वक्रा करन दे, पर कितने ना कितने शायद अंदर खाते चीज़ें यह जी हो भी जिहड़ा कि उन्हें रोक देंदियाँ, वो जिहड़े दिमाग नाल आंदा अगे वधदा है उस तो बाद अगे नहीं वध पाता। तो सिंगा इस चीज़ को लैके सोच रहा कि भी यार जिहड़ा चीज़ इन्हें अज लॉन्च की है यदा फ्यूचर की होगा, होगा कि नहीं होगा, लोग जो मेरे नाल उलझणगे उन्हों मैं किमें सामभना आ? नहीं मैनू फ्यूचर का यार मैं थानू उही गल कह रहा भी मैं फ्यूचर का पता ही नहीं,
ਮੈਨੂੰ ਫਿਕਰ ਨਹੀਂ ਹੈਗੀ ਫਿਊਚਰ ਦੀ, ਮੈਨੂੰ ਪ੍ਰੈਜ਼ੈਂਟ ਦੀ ਆ। ਮੈਂ ਪ੍ਰੈਜ਼ੈਂਟ 'ਚ ਕੀ ਕਰ ਰਿਹਾ, ਕਿਸ ਚੀਜ਼ 'ਤੇ ਫੋਕਸ ਕਰ ਰਿਹਾ, ਕਿਸ ਚੀਜ਼ 'ਤੇ ਮਿਹਨਤ ਕਰ ਰਿਹਾ। ਮੈਨੂੰ ਲੱਗਦਾ ਇਨਸਾਨ ਨੂੰ ਕਰਨਾ ਵੀ ਇੱਦਾਂ ਹੀ ਚਾਹੀਦਾ। ਜਦੋਂ ਅਸੀਂ ਬਹੁਤੀਆਂ ਚੀਜ਼ਾਂ 'ਚ ਫਸ ਜਾਂਦੇ ਹਾਂ ਨਾ, ਜਾਂ ਬੰਦਾ ਪਾਸਟ 'ਚ ਫਸ ਜਾਂਦਾ, ਜਾਂ ਬੰਦਾ ਫਿਊਚਰ 'ਚ ਫਸ ਜਾਂਦਾ, ਕਿਸੇ ਰਿਲੇਸ਼ਨ 'ਚ ਲਾ ਲਓ, ਕਿਸੇ ਕੈਰੀਅਰ 'ਚ ਲਾ ਲਓ, ਉਹ ਬੰਦਾ ਅੱਗੇ ਵੱਧ ਨਹੀਂ ਸਕਦਾ। ਬੰਦੇ ਨੂੰ ਐਜ਼ ਐਨ ਪ੍ਰੈਜ਼ੈਂਟ ਕੀ ਕਰਦਾ। ਮੈਂ ਇਸ ਵੇਲੇ ਮੇਰੇ ਦਿਮਾਗ 'ਚ ਕੀ ਆ, ਮੈਂ ਹਾਂ ਯਾਰ ਮੂਵੀ ਫਕਰ ਲਿਖ ਰਿਹਾ ਹਾਂ ਅਤੇ ਉਹਨੂੰ ਡਾਇਰੈਕਟ ਕੀਤਾ, ਇੱਕ ਪਾਇਲਟ ਸ਼ੂਟ ਕੀਤਾ, ਮੈਂ ਟ੍ਰੇਲਰ ਛੱਡਤਾ, ਉਸ ਤੋਂ ਬਾਅਦ 'ਚੋਂ ਨੈਕਸਟ ਮੈਂ ਸ਼ਾਰਟ ਮੂਵੀ ਕਰੂੰਗਾ। ਅੱਛਾ, ਮੇਰੇ ਤੋਂ ਬਜਟ ਨਹੀਂ ਹੈ, ਮੈਂ ਸ਼ਾਰਟ ਮੂਵੀ ਕਰੂੰਗਾ, ਸ਼ਾਰਟਸ ਮੂਵੀ ਕਰੂੰਗਾ। ਕਿਤੇ ਨਾ ਕਿਤੇ ਯਾਰ ਗੇਮ ਆਪ ਹੀ ਪੈ ਜਾਣੀ ਹੈ। ਜਦੋਂ ਤੁਸੀਂ ਕੰਮ ਕਰੋਗੇ, ਜਦੋਂ ਕਰਕੇ ਦਿਖਾਓਗੇ, ਤਾਂ ਹੀ ਰੱਬ ਸੁਣੇਗਾ ਨਾ। ਹੁਣ ਮੈਂ ਗੱਲਾਂ ਮਾਰੀ ਜਾਵਾਂ ਫੋਨ 'ਤੇ, ਕਹੀ ਜਾਵਾਂ ਜੀ ਮੈਂ ਆਹ ਕਰ ਦੂੰ ਉਹ ਕਰ ਦੂੰ, ਇੰਟਰਵਿਊ 'ਚ ਬੋਲੀ ਜਾਵਾਂ ਆਹ ਕਰ ਦਾਂਗੇ ਜੀ ਸਿੰਘਾ ਉਹ ਕਰ ਦੂਗਾ, ਪਰ ਉਹ ਗੱਲ ਨਹੀਂ ਨਾ ਬਣਦੀ। ਮੈਨੂੰ ਲੱਗਦਾ ਕਿ ਹਾਰਡਵਰਕ ਜ਼ਰੂਰੀ ਹੈ, ਤੁਹਾਡੀ ਸੋਚ, ਤੁਹਾਡਾ ਕੰਮ, ਫੋਕਸ, ਤੁਹਾਡਾ ਮਾਈਂਡ ਦੀ ਸਟੇਬਿਲਿਟੀ ਇੱਕ ਚੀਜ਼ ਨੂੰ ਲੈ ਕੇ, ਦੈਟਸ ਹੋਰ ਕੁਛ ਨਹੀਂ ਹੈ। ਮੈਂ ਜਿੰਨਾ ਤੁਹਾਨੂੰ ਓਬਜ਼ਰਵ ਕਰ ਰਿਹਾ ਤੁਹਾਡੀ ਪੋਸਟਾਂ ਦੇ ਵਿੱਚ, ਤੁਸੀਂ ਰੀਅਲ ਹੁੰਦੇ ਹੋ, ਰੀਅਲ ਇਨ ਦਾ ਸੈਂਸ ਉਸ ਤਰੀਕੇ ਨਾਲ ਹੁੰਦੇ ਹੋ ਕਿ ਤੁਸੀਂ ਨਾ ਆਪਣੀ ਪੋਸਟਾਂ ਵਿੱਚ ਨਾ ਹਰ ਇੱਕ ਚੀਜ਼ ਲਿਖ ਦਿੰਦੇ ਹੋ ਜੋ ਰਿਐਲਿਟੀ ਹੈਗੀ ਹੈ ਇੰਡਸਟਰੀ ਦੀ, ਚੰਗੀ ਜਾਂ ਮਾੜੀ ਹੈ ਇਹ ਸੋਚਦੇ ਨਹੀਂ। ਮੈਂ ਬਹੁਤ ਵਾਰੀ ਓਬਜ਼ਰਵ ਕੀਤਾ ਕਿ ਜੋ ਲੋਕ ਨਹੀਂ ਕਹਿ ਪਾਉਂਦੇ ਉਹ ਸਿੰਘਾ ਕਹਿ ਦਿੰਦਾ, ਬੇਸ਼ੱਕ ਇੰਡਸਟਰੀ 'ਚ ਨੈਗੇਟਿਵਿਟੀ ਨੂੰ ਲੈ ਕੇ ਹੋਵੇ, ਬੇਸ਼ੱਕ ਕੋਈ ਬੰਦਾ ਕਿਹੜੇ ਤਰੀਕੇ ਨਾਲ ਤੁਹਾਨੂੰ ਡੀਲ ਕਰ ਰਿਹਾ ਉਹਨੂੰ ਲੈ ਕੇ ਹੋਵੇ, ਬੇਸ਼ੱਕ ਇੰਡਸਟਰੀ ਦੇ ਵਿੱਚ ਕੁਛ ਮਾੜੀਆਂ ਹਰਕਤਾਂ ਚੱਲ ਰਹੀਆਂ ਹੋਣ, ਤਾਂ ਮੈਂ ਮੈਨੂੰ ਪੋਸਟ ਯਾਦ ਨਹੀਂ ਆ ਰਹੀ। ਮੈਂ ਜਦੋਂ ਦੇਖਿਆ ਸੀ, ਆਈ ਥਿੰਕ ਤੁਹਾਡੇ ਨਾਲ ਗੱਲ ਵੀ ਹੋਈ ਸੀਗੀ, ਤਾਂ ਮੈਨੂੰ ਲੱਗਿਆ, ਮੈਂ ਕਿਹਾ ਵੀ ਆਈ ਥਿੰਕ ਇਹ ਬੰਦਾ ਉਹ ਬੋਲ ਰਿਹਾ ਜੋ ਦੇਖ ਰਿਹਾ, ਦੇਖਦਾ ਹਰ ਕੋਈ ਹੈ ਪਰ ਬੋਲਦਾ ਨਹੀਂ। ਤਾਂ ਸਿੰਘੇ ਬਈ, ਇਹ ਜਿਹੜਾ ਫੇਸ ਜਾਂ ਇਹ ਜਿਹੜੇ ਗਟਸ ਬੰਦੇ ਅੰਦਰ ਆਉਂਦੇ ਆ ਬੋਲਣ ਦੇ ਬਿਨਾਂ ਡਰ ਤੋਂ, ਬਿਨਾਂ ਖੌਫ ਤੋਂ, ਤਾਂ ਇਹ ਐਕਚੁਅਲ 'ਚ ਸਿੰਘਾ ਆ। ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਵਾਰੀ ਨਾ ਰਾਜਾ ਸੀਗਾ, ਉਹਨੇ ਨਾ ਬਹੁਤ ਲੋਕਾਂ ਦਾ ਕਤਲੇਆਮ ਕੀਤਾ। ਉਹਨੂੰ ਦਿਮਾਗ ਦੇ ਵਿੱਚ ਇੱਕੋ ਹੀ ਚੀਜ਼ ਸੀਗੀ ਕਿ ਮੈਂ ਰਾਜ ਕਰਨਾ। ਉਹਨੇ ਕਤਲੇਆਮ ਕੀਤਾ, ਧਰਮ ਪਰਿਵਰਤਨ ਕੀਤੇ ਲੋਕਾਂ ਦੇ, ਕਿ ਮੇਰਾ ਹੀ ਰਾਜ ਹੋਣਾ ਚਾਹੀਦਾ ਹਰੇਕ ਪਾਸੇ। ਐਟ ਦਾ ਐਂਡ ਆਫ ਦਾ ਡੇ ਜਿੱਥੇ ਉਹ ਮਰਿਆ, ਉਹ ਕਿਸੇ ਨੂੰ ਜਗ੍ਹਾ ਦਾ ਵੀ ਨਹੀਂ ਪਤਾ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਤੁਸੀਂ ਜੋ ਮਰਜ਼ੀ ਕਰ ਲਓ, ਆਹ ਕਰ ਲਓ, ਮੈਂ ਆਹ ਵੀ ਇਕੱਠਾ ਕਰਨਾ, ਆਹ ਵੀ ਕੱਢਾਂ, ਉਹ ਨਹੀਂ ਹੋਣਾ। ਇੱਕ ਸਿੰਘਾ ਆ ਗਿਆ, ਦੁਨੀਆ ਮੇਰੇ ਤੋਂ ਬਾਅਦ ਵੀ ਜ਼ਿੰਦਾ ਰਹਿਣੀ ਹੈ, ਮੇਰੇ ਤੋਂ ਪਹਿਲਾਂ ਵੀ ਜ਼ਿੰਦਾ ਸੀ। ਸਿਰਫ ਗੱਲ ਇਹ ਤੁਸੀਂ ਆਪਣੇ ਦਿਮਾਗ 'ਚ ਧਾਰ ਲਈ ਨਾ ਮੇਰਾ ਵੀਰ, ਕਿ ਤੁਹਾਡੇ ਜੀਣ ਮਰਨ ਨਾਲ ਕਿਸੇ ਨੂੰ ਫਰਕ ਨਹੀਂ ਪੈਂਦਾ, ਕਿਸੇ ਨੂੰ ਨਹੀਂ। ਸਰ ਫੈਮਿਲੀ ਨੂੰ ਫਰਕ ਪਏਗਾ, 10 ਦਿਨ, 10 ਮਹੀਨੇ, 10 ਸਾਲ, ਉਹਨਾਂ ਦੀ ਲਾਈਫ 'ਚ ਵੀ ਕੋਈ ਨਾ ਕੋਈ ਹੋਰ ਆ ਜਾਏਗਾ। ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਇਨਸਾਨ, ਤੁਸੀਂ ਤੁਹਾਨੂੰ ਫਰਕ ਪੈਣਾ ਚਾਹੀਦਾ ਸਿਰਫ ਤੁਹਾਡੇ ਤੋਂ। ਇੱਕ ਸਰੀਰ ਦਿੱਤਾ, ਇਸ ਤੋਂ ਬਾਅਦ 'ਚ ਹੋਰ ਤੁਸੀਂ ਸਰੀਰ ਚੇਂਜ ਨਹੀਂ ਨਾ ਕਰਕੇ ਜਾ ਸਕਦੇ। ਮੈਂ ਆਪਣੀ ਸਾਊਲ ਕੱਢ ਕੇ ਕਿਸੇ ਦੇ ਸਰੀਰ 'ਚ ਪਾ ਕੇ ਦਿਖਾ ਸਕਦਾ ਕਿ ਯਾਰ ਮੈਨੂੰ ਉਹ ਬੋਡੀ ਫਿੱਟ ਚਾਹੀਦੀ ਹੈ, ਮੈਂ ਉੱਧਰ ਜਾ ਕੇ ਫਿੱਟ ਹੋ ਜਾਂ? ਨਹੀਂ ਹੋਣਾ। ਇੱਕੋ ਹੀ ਸਰੀਰ ਹੈ, ਇੱਕੋ ਹੀ ਲਾਈਫ ਹੈ, ਉਹ 'ਚ ਕਰ ਗਏ ਮੁੜ ਕੇ ਕੁਛ ਨਹੀਂ ਹੋਣਾ। ਜਿੱਦਣ ਅੱਖਾਂ ਬੰਦ ਹੋ ਗਈਆਂ, ਸਾਰਾ ਕੁਛ ਤੁਹਾਨੂੰ ਹਨੇਰਾ ਹੋ ਜਾਣਾ। ਮਤਲਬ ਮੈਂ ਕਹਾਂ, ਜੇ ਮੇਰੇ ਅਕਾਊਂਟ ਦੇ ਵਿੱਚ ਜਾਂ ਕਿਸੇ ਦੇ ਅਕਾਊਂਟ 'ਚ ਜੇ ਕਿਸੇ ਨੂੰ ਮਾਣ ਹੈ, ਜੇ ਕਿਸੇ ਨੂੰ ਬਹੁਤ ਜ਼ਿਆਦਾ ਗੱਲਬਾਤ ਆ ਕਿ ਯਾਰ ਮੇਰੇ ਕੋਲ ਤਾਂ ਲੱਖਾਂ ਰੁਪਈਆ, ਮੈਂ ਤਾਂ ਆਇਆ, ਮੈਂ ਤਾਂ, ਮੇਰੇ ਤਾਂ ਗਾਣੇ ਇੱਦਾਂ ਉੱਦਾਂ, ਪਰ ਜਿੱਦਣ ਮਰਨਾ ਉੱਦਣ ਦੱਸੋ ਕਿੱਥੇ, ਕੱਖ ਵੀ ਨਹੀਂ ਹੋਣਾ, ਅੱਖਾਂ ਬੰਦ ਹੋਣੀਆਂ। ਸੋ ਮੈਨੂੰ ਲੱਗਦਾ ਕਿ ਮੈਂ ਜੋ ਪ੍ਰੋਡਕਸ਼ਨ ਹਾਊਸ ਦੀ ਗੱਲ ਕਰਦਾ, ਮੈਂ ਪ੍ਰੋਡਕਸ਼ਨ ਹਾਊਸ ਲਾਂਚ ਕਰਿਆ, ਇਹ ਅੱਜ ਦਾ ਹੀ ਆ। ਮੈਂ ਨਹੀਂ ਸੋਚਦਾ ਅੱਗੇ ਕੀ ਹੋ ਰਿਹਾ ਕੀ ਨਹੀਂ, ਬਸ ਕੰਮ ਕਰਨਾ, ਟੌਪ ਦਾ ਕਰਨਾ, ਵਧੀਆ ਕਰਨਾ, ਕਲਾਸੀ ਕਰਨਾ, ਦੈਟਸ ਇਟ। ਮਿਹਨਤ ਮਿਹਨਤ ਬਾਈ ਕਰ ਰਹੇ ਹੋ, ਮੈਨੂੰ ਐਂ ਲੱਗਦਾ ਪਹਿਲਾਂ ਬੰਦਾ ਗਾਣਿਆਂ ਪਿੱਛੇ ਮਿਹਨਤ ਕਰਦਾ ਸੀਗਾ, ਹੁਣ ਇੱਕ ਫਿਲਮ 'ਚ ਜ਼ਿੰਦਗੀ 'ਚ ਅਲੱਗ ਚੀਜ਼ ਐਡ ਹੋ ਚੁੱਕੀ, ਉਹ ਫਿਲਮ ਹੁਣ ਇੱਕ ਐਕਟਿੰਗ ਵਜੋਂ ਮਿਹਨਤ ਕਰਨੀ ਆ, ਅਤੇ ਉਹ ਬਾਈ ਇਹਦਾ ਇਹ ਕਿੰਨਾ ਕੁ ਜ਼ੋਰ ਲੱਗਿਆ ਹੋਇਆ ਸੀ ਇਹਦਾ ਵੀ ਬਈ ਕਰਨਾ ਵੀ ਜ਼ਿੰਦਗੀ 'ਚ ਹੁਣ, ਕਿਉਂਕਿ ਇਹ ਜਜ਼ਬਾ ਨਾ ਬੜੇ ਘੱਟ ਲੋਕਾਂ 'ਚ ਹੁੰਦਾ ਆ। ਮਤਲਬ ਕਿ ਲੋਕਾਂ 'ਚ ਪੈਸੇ ਕਮਾਉਣ ਦਾ ਜਜ਼ਬਾ ਜ਼ਰੂਰ ਹੁੰਦਾ ਕਿ ਅਸੀਂ ਇੱਕ ਕਰ ਲਈਏ ਸਾਡੇ ਕੋਲ ਪੈਸਾ ਆ ਜਾਵੇ, 2 ਕਰ ਲਈਏ ਸਾਡੇ ਕੋਲ ਇੰਨਾ ਪੈਸਾ ਆ ਜਾਵੇ, ਪਰ ਇਹ ਜਿਹੜਾ ਜ਼ੋਰ ਲੱਗਿਆ ਹੋਇਆ ਸਿੰਘ ਦਾ ਇਹ ਬਾਰੇ ਮੈਂ ਜਾਣਨਾ ਚਾਹੁੰਦਾ। ਜ਼ੋਰ ਤਾਂ ਬਹੁਤ ਲੱਗਿਆ ਜੀ, ਮੈਨੂੰ ਆਪਣੀਆਂ ਚੀਜ਼ਾਂ ਨਾਲ ਬਹੁਤ ਪਿਆਰ ਹੈ, ਮੈਨੂੰ ਆਪਣੇ ਸਰੀਰ ਨਾਲ, ਮੈਨੂੰ ਆਪਣੀ ਖੁਸ਼ੀ ਨਾਲ, ਮੈਨੂੰ ਆਪਣੀ ਬੌਸ ਬੋਏ ਪ੍ਰੋਡਕਸ਼ਨ ਦੇ ਨਾਲ, ਮੈਨੂੰ ਫਿਲਮਾਂ ਦੇ ਨਾਲ, ਮੈਨੂੰ ਐਕਟਿੰਗ ਦੇ ਨਾਲ, ਮੈਨੂੰ ਆਪਣੀਆਂ ਚੀਜ਼ਾਂ ਨਾਲ ਬਹੁਤ ਪਿਆਰ ਆ। ਮੈਨੂੰ ਐਂ ਲੱਗਦਾ ਰਹਿੰਦਾ ਕਿ ਜਦ ਤੁਸੀਂ ਆਪਣੀ ਚੀਜ਼ਾਂ ਲਈ ਵਫਾਦਾਰ ਨਹੀਂ ਹੋਏ, ਫਿਰ ਤੁਸੀਂ ਕਿਸੇ ਲਈ ਵਫਾਦਾਰ ਕਿੱਦਾਂ ਹੋ ਸਕਦੇ ਹੋ? ਜਦ ਮੈਂ ਆਪਣੀ ਐਕਟਿੰਗ ਲਈ ਵਫਾਦਾਰ ਨਹੀਂ ਹੋਊਂਗਾ, ਜੇ ਮੈਂ ਪ੍ਰੈਜੈਂਟੇਸ਼ਨ ਦਿੱਤੀ ਆ, ਮੈਨੂੰ ਚਾਹੇ ਕੋਈ ਚੰਗਾ ਕਹੇ ਮਾੜਾ ਕਰੇ, ਮੈਨੂੰ ਕੋਈ ਫਰਕ ਨਹੀਂ। ਮੈਨੂੰ ਸੀਗਾ ਕਿ ਮੈਂ ਉਸ ਕਰੈਕਟਰ 'ਚ ਆਉਣਾ ਹੈ, ਜਿੱਦਾਂ ਹੋਲੀਵੁੱਡ ਬੋਲੀਵੁੱਡ ਲੋਕ ਕਰਦੇ ਆ ਕਿ ਉਹ ਸੇਮ ਕਰੈਕਟਰ ਸਟੇਜ 'ਤੇ ਲੈ ਕੇ ਆਉਂਦੇ ਆ, ਉਹਨੂੰ ਲੈ ਕੇ ਆਇਆ ਵਾਂ, ਉਹਨੂੰ ਪ੍ਰੈਜੈਂਟ ਕੀਤਾ ਕਿੱਦਾਂ ਦਾ ਮੇਰਾ ਕਰੈਕਟਰ ਹੈ, ਉਸ ਤੋਂ ਬਾਅਦ 'ਚ ਟ੍ਰੇਲਰ ਦਿਖਾਇਆ, ਉਹਦੀ ਪ੍ਰੈਜੈਂਟੇਸ਼ਨ ਤਿਆਰ ਕੀਤੀ ਅਸੀਂ। ਸੋ ਮੈਨੂੰ ਲੱਗਦਾ ਕਿ ਤੁਹਾਨੂੰ ਆਪਣੀਆਂ ਚੀਜ਼ਾਂ ਨਾਲ ਪਿਆਰ ਹੋਣਾ ਚਾਹੀਦਾ ਹੈ, ਜਿੱਦਾਂ ਅਸੀਂ ਆਪਣੇ ਕੱਪੜਿਆਂ ਨਾਲ ਕਰਦੇ ਹਾਂ, ਆਪਣੇ ਪੈਸੇ ਨਾਲ ਕਰਦੇ ਹਾਂ, ਉਦਾਂ ਆਪਣੇ ਕੰਮ ਨਾਲ ਵੀ ਕਰਨਾ ਚਾਹੀਦਾ। ਥੈਂਕ ਯੂ ਬਾਈ, ਮੈਨੂੰ ਐਂ ਲੱਗਦਾ ਕਿ ਆਈ ਵਿਸ਼ ਕਿ ਤੁਹਾਡੀ ਇਹ ਫਿਲਮ, ਕਿਉਂਕਿ ਜਦੋਂ ਮੈਂ ਟੀਜ਼ਰ ਜਾਂ ਟ੍ਰੇਲਰ ਦੇਖਿਆ ਆ, ਤਾਂ ਜਿਵੇਂ ਤੁਸੀਂ ਐਂਟਰੀ ਮਾਰੀ,
ਮੈਨੂੰ ਮੈਨੂੰ ਐਕਚੁਅਲ 'ਚ ਲੱਗਿਆ ਮੈਨੂੰ ਨਹੀਂ ਪਤਾ ਫਿਊਚਰ ਕੀ ਹੋਏਗਾ ਕੀ ਨਹੀਂ ਹੋਏਗਾ, ਜਿਵੇਂ ਤੁਸੀਂ ਕਹਿ ਰਹੇ ਹੋ ਤੁਹਾਡੇ ਕੋਨਸੈਪਟ 'ਤੇ ਸਾਨੂੰ ਵੀ ਨਹੀਂ ਪਤਾ ਕਿਉਂਕਿ ਅਸੀਂ ਬਹੁਤ ਸਾਰੀ ਚੀਜ਼ਾਂ ਦੇਖਦੇ ਹਾਂ, ਬਟ ਇਹ ਕੁਛ ਹਟ ਕੇ ਲੱਗਿਆ, ਅਲੱਗ ਲੱਗਿਆ, ਅੱਛਾ ਲੱਗਿਆ, ਤਾਂ ਆਈ ਥਿੰਕ ਇਹ ਚੀਜ਼ ਹੋਣੀ ਬੜੇ ਘੱਟ ਲੋਕਾਂ 'ਚ ਹੁੰਦੀ, ਤੁਸੀਂ ਕੁਛ ਅਲੱਗ ਕੀਤਾ ਇਹਦੇ ਵਾਸਤੇ ਤੁਹਾਨੂੰ ਬਹੁਤ ਬਹੁਤ ਮੁਬਾਰਕ। ਥੈਂਕ ਯੂ ਵੀਰੇ, ਥੈਂਕ ਯੂ ਬਹੁਤ ਬਹੁਤ, ਅਤੇ ਤੁਸੀਂ ਆਏ ਹੋ, ਸਾਰੀ ਮੀਡੀਆ ਆਈ ਆ, ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।